हैलो कैनेडा टीवी प्रोग्राम दे विच आप सब दर्शकों मेजर सिंह नागरा वालों प्यार भरी सत श्री अकाल और आज के प्रोग्राम दे विच आप जी का निघा स्वागत। असी अपनी जिंदगी दे विच इस भज दौड़ दे विच पैसे दी या शोहरत दी या कह लो कि इस धरती दे उत्ते अपना एक ना छड्डण दी जिहड़ी गल है उस दौड़ दे विच तां आपां सारे लगे हुए हां किस ना किसे तरीके रूप दे विच। जे काम करते हैं तो असी पैसा कमाना चाहते हैं, जे असी कोई किता या कोई अजिहा क्रिएटिव काम करते हैं तो असी कोई अपना नाम करना चाहते हैं, नाम कमाना चाहते हैं, तो इस तरह कोई ना कोई असी मार्क जिवें कहने छड़ के जाना चाहते हैं, अपने इस धरती दे उत्ते आउण दा सबूत देना चाहते हैं। पर कि तुहानू इस गल दी जानकारी है, वैसे होएगी भी बहुत सारयां नू, कि इन्हां सारियां चीज़ां दे विच एक चीज़ जिहड़ी आ बहुत जरूरी है जिहड़ी है उह है तुहाडी सिहत। तो जेकर वो कहिंदे ने ना कि जेकर तुहाडी सेहत अच्छी है तो तुसीं चंद ते भी पहुँच सकते हो, जो उस तो अगे भी पहुँच सकते हो, तो जेकर सेहत अच्छी नहीं है तो तुहानू टेबल दे उत्ते तुहाडे सामने पिया होया जिहड़ा गिलास है पानी दा वह भी चुकण दे विच जिहड़ी दिक्कत आ सकदी है। और बड़े दुख नाल कहना पैंदा कईआं दी सेहत इस पद्धर तक खराब हो चुकी हुंदी है कि वह मूव भी नहीं कर पाते। सब कुछ तुहाडे हाथ 'च है, तो इस दे उत्ते अपने आप नूं जिहड़ा है जी इस काबिल बनाउणा अपनी सेहत दे बारे और सेहत नूं अच्छा बनाउणा, अजिही कुछ गलबात जिहड़ी अज दे इस प्रोग्राम दे विच साडे जिहड़े अज दे मेरे खास मेहमान एक्सपर्ट हन उहनां दे नाल असीं करन जा रहे हां। सो सब तो पहलां तां मैं आपां उहनां दी जबानी उहनां तों पुछदे हां, तो मैं बिल्कुल अज दे इस प्रोग्राम दे विच पहली वार जिहड़ा है जी तुहाडे रूबरू करन जा रहे हां नवनीश खेड़ा होरां नूं। सो आओ आप उन्होंने मिलते हैं तो उन्होंने जानते हैं की काम करते हैं। सो तुहाडा बहुत बहुत स्वागत जी जी आए नवनीश जी। सत श्री अकाल जी, थैंक यू सो मच मैनू इत्थे बुलाने लई। सब तो पहला मैं ये दसना चाहनी हाँ कि इस फील्ड च आने तो पहला आई वॉज नॉट वेरी हैल्थ ओरिएंटेड। मैनू ज़्यादातर मैं सब कुछ खाती सी, तो कोई ना कोई प्रॉब्लम शुरू हो गई 5 years पहला इन 2017 जब असी कैनेडा आए तो मैनू बहुत सारिया प्रॉब्लम शुरू हुई, लाइक थायरॉयड की शुरू हुई, स्ट्रैस बहुत होने लग गया। एंड दैन थोड़ी देर बाद मेरे हसबैंड नू भी प्रॉब्लम यहोजी हुई कि वह दो मंथ्स तक ही वॉज बेड रिडन जी। तो उस टाइम के विच दैन आई स्टार्टेड राइटिंग बुक्स, बच्चों दी बुक्स लिखिया, माइंडफुलनैस से सर्च की, स्टार्टेड डूइंग योगा, started treating myself with Ayurveda, more holistic approaches मैं जड़ियाँ उन्होंने अपनी life च लियांदा। बहुत अच्छा, इस तरीके नाल हाँ जी मैं अपने आप नूं change कीता। सो मैं नवनीश खेड़ा जी तुहाडे कोलों तुसीं बड़े वधिया अपनी इंट्रो खुद दे दित्ती है कि एक इंसान अगर चाहे तो मुश्किलों दे विच्चों हो किवें ना किवें अपना राह लभ लैंदा है, और तुसीं भी एक राह लभ लिया, चुन लिया तुसीं राह, और जिहड़ा कि हुण तुसीं अपना मिशन बना के लोगों नूं सेहत संबंधी उहनां दी सेहत किन्नी इंपॉर्टेंट है, किन्नी किस कदर उसनों वो जिहड़ा बैटर कर सकते हैं, इस दे लई तुसीं मुहिम जिहड़ी है चलाई, और मैं तुहानूं मुबारकबाद दिंदा, और मैनूं तुहाडे नाल और प्रभ जीत होरां दे नाल, प्रभी होरां दे नाल मिलण दा, तुहाडे हसबैंड नूं मिलण दा मौका मिले, और असीं धन्नवादी हाँ प्राइवेट इन्वेस्टमेंट क्लब दे सुनील तुलसियानी अते उहनां दी टीम दे जिन्हां दे सदका इह जिहड़ा है जी इह सारा मीटिंग संभव होई सी। और तुसीं अपनी एक ईवेंट जिहड़ी है जी वह करन जा रहे हो, और मैनूं इह दसदिआं बड़ी खुशी हो रही है कि उस ईवेंट दा नां सुण के ही जिहड़े साडे दर्शक हन उह तुसीं बिल्कुल जिहड़ा है तुसीं खुश हो जाओगे। सो पहलां तां मैनूं दस्सो कि उह जिहड़ी ईवेंट है, तुसीं जिहड़ियां जानकारियां जिहड़ियां दस्सियां ने अपने आप पिंडे ते जिहड़ी तुसीं अपनी बॉडी ते हंडाईआं जिहड़े रोगां दी गल कर लो या मुश्किलां दी गल कर लो उहनां दे विच्चों तुसीं बाहर आए, एक तो वह स्टोरी तुसीं सांझी करोगे, तो ये ईवेंट कदों हो रही है, ईवेंट का नाम क्या की है, तो जिहड़े साडे दर्शक हन उह किवें इहदे विच भाग लै सकदे आ। जिहड़ा पहला मैं इवेंट की गल दसदी हाँ, इवेंट नूं इवेंट का नाम है जी अबंडेंस मैस्टरी, तो अक्टूबर 22 नूं हो रहा है मिसिसागा विच हिल्टन गार्डन इन मिसिसागा। तो इन्दे विच मोस्टली वी विल बी टॉकिंग अबाउट अबंडेंस, जिहड़ी अबंडेंस जिहड़ी है उहनूं आपां किवें देख सकदे, इट इज़ मल्टी डायमेंशनल, जिवें एक वैलनैस एक हैल्थ का जिहड़ा कॉन्सैप्ट है इट इज़ मल्टी डायमेंशनल। फिजिकल हैल्थ हो गई, फाइनैंशियल हैल्थ हो गई, इमोशनल सोशल हैल्थ हो गई, ये सारियाँ जदों आपां जिहड़ी है एक यू नो इक्विलिब्रियम दे विच एक बैलेंस दे विच हुंदे आ तां वी कैन मूव फॉरवर्ड, अपनी ग्रोथ हुंदी आ, आपां सक्सीड हुंदे आ लाइफ च, आपां नूं कोई रोक नहीं आउंदी।
ਸੋ ਦਿਸ ਹੋਲ ਕਨਸੈਪਟ ਆਫ ਅਬੰਡੈਂਸ ਮਾਸਟਰੀ ਇਵੈਂਟ ਇਹੀ ਹੈ ਕਿ ਆਪਾਂ ਇਹੋ ਜਿਹਾ ਕੁਛ ਸਿੱਖੀਏ ਜਿਹਦੇ 'ਚ ਆਪਣਾ ਹੈਲਥ ਰਿਲੇਟਡ, ਫਾਈਨੈਂਸ਼ੀਅਲ, ਸੋਸ਼ਲ, ਇਮੋਸ਼ਨਲ ਜਿਹੜੀ ਆਪਣੀ ਵੈਲਨੈਸ ਹੈ ਉਹਨੂੰ ਆਪਾਂ ਅੱਗੇ ਲੈ ਕੇ ਜਾ ਸਕੀਏ। ਬਹੁਤ ਅੱਛੇ ਜੀ ਜੀ, ਵੈਰੀ ਗੁੱਡ। ਔਰ ਮੇਰੇ ਖਿਆਲ ਸਾਡੇ ਦਰਸ਼ਕਾਂ ਨੂੰ ਅਸੀਂ ਹੋਰ ਵੀ ਜਾਣਕਾਰੀ ਅੱਗੇ ਚੱਲ ਕੇ ਦਿੰਦੇ ਹਾਂ ਕਿ ਅਬੰਡੈਂਸ ਦਾ ਜਿਹੜਾ ਇਹ ਡੈਫੀਨੇਸ਼ਨ ਤਾਂ ਇਹਨਾਂ ਨੇ ਦੱਸ ਦਿੱਤੀ ਹੈ ਕਿ ਹਰ ਪਾਸਿਓਂ ਅਬੰਡੈਂਸ ਮੀਨਸ ਤੁਹਾਡੇ ਕੋਲ ਕਿਸੇ ਚੀਜ਼ ਦੀ, ਦੂਜੇ ਸ਼ਬਦਾਂ 'ਚ ਕਿਸੇ ਚੀਜ਼ ਦੀ ਘਾਟ ਨਹੀਂ ਹੋਣੀ ਚਾਹੀਦੀ। ਉਹ ਕਿਹਾ ਜਾਂਦਾ ਨਾ ਕਿ ਬਾਡੀ ਦੇ ਵਿੱਚ ਅਗਰ ਇੱਕ ਅੱਧਾ ਵਿਟਾਮਿਨ ਛੋਟਾ ਮੋਟਾ ਕੋਈ ਘੱਟ ਜਾਵੇ, ਮਿਨਰਲ ਘੱਟ ਜਾਵੇ, ਤਾਂ ਬਾਡੀ ਜਿਹੜੀ ਉਹ ਨਕਾਰਾ ਹੋਣ ਤੱਕ ਵੀ ਪਹੁੰਚ ਜਾਂਦੀ ਹੈ। ਸੋ ਸੇਮ ਇਜ਼ ਆਰ ਲਾਈਫ। ਸੋ ਸਾਡੀ ਜ਼ਿੰਦਗੀ ਦੇ ਵਿੱਚ ਅਗਰ ਬੈਲੈਂਸ ਔਰ ਜਿਹੜੀਆਂ ਚੀਜ਼ਾਂ ਜਿਨ੍ਹਾਂ ਦੀ ਗੱਲ ਕੀਤੀ ਗਈ ਹੈ ਹੁਣੇ, ਉਹਨਾਂ ਚੀਜ਼ਾਂ ਦਾ ਬੈਲੈਂਸ ਹੋਣਾ ਬਹੁਤ ਜ਼ਰੂਰੀ ਹੈ। ਪੈਸਾ ਵੀ ਚਾਹੀਦਾ, ਇਮੋਸ਼ਨਲ ਤੁਹਾਡੀ ਵੈਲਨੈਸ ਵੀ ਚਾਹੀਦੀ ਹੈ, ਔਰ ਤੁਹਾਡਾ ਫਿਜ਼ੀਕਲੀ ਵੀ ਤੁਸੀਂ ਫਿੱਟ ਹੋਣੇ ਚਾਹੀਦੇ ਹੋ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਹੋਣਗੀਆਂ ਅਬੰਡੈਂਸ ਮਾਸਟਰੀ ਦੇ ਵਿੱਚ, ਔਰ ਜਿਸ ਦੇ ਵਿੱਚ ਮੈਂ ਆਪਣੇ ਦਰਸ਼ਕਾਂ ਨੂੰ ਹੁਣੇ ਤੁਸੀਂ ਪੋਸਟਰ ਵੀ ਵੇਖਿਆ, ਸੁਨੀਲ ਤੁਲਸਿਆਨੀ ਜੀ ਵੀ ਨਾਲ ਸਨ, ਔਰ ਨਵਨੀਸ਼ ਖੇੜਾ ਜੀ, ਔਰ ਬਹੁਤ ਸਾਰੇ ਹੋਰ ਸਾਡੇ ਜਿਹੜੇ ਉੱਥੇ ਤੁਸੀਂ ਪਹੁੰਚੋਗੇ। ਸੋ ਤੁਹਾਨੂੰ ਹੁੰਮ ਹੁਮਾ ਕੇ 22 ਅਕਤੂਬਰ ਦੀ ਇਸ ਈਵੈਂਟ ਦੇ ਵਿੱਚ ਹਿਲਟਨ ਗਾਰਡਨ ਇਨ ਮਿਸੀਸਾਗਾ ਵਿਖੇ ਜਿਹੜੀ ਹੋਣ ਜਾ ਰਹੀ ਉਹਦੇ 'ਚ ਭਾਗ ਲੈਣ ਦੇ ਲਈ ਅਸੀਂ ਅਪੀਲ ਕਰਦੇ ਹਾਂ। ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਓ, ਆਪਣੀ ਜ਼ਿੰਦਗੀ ਨੂੰ ਬਹੁਤਾਤ ਦੇ ਨਾਲ, ਬਹੁਤੀਆਂ ਚੰਗੀਆਂ ਚੀਜ਼ਾਂ ਦੇ ਨਾਲ ਭਰ ਲਵੋ। ਸੋ ਇਸ ਦੀ ਜਿਹੜੀ ਟਿਕਟ ਵਗੈਰਾ ਜਾਂ ਇਸ ਦੇ ਵਿੱਚ ਭਾਗ ਲੈਣ ਦਾ ਕੀ ਕ੍ਰਾਈਟੇਰੀਆ ਜੀ ਨਵਨੀਸ਼ ਜੀ? ਇਹਦੇ 'ਚ ਪਹਿਲਾਂ ਤਾਂ ਇੱਕ ਜਨਰਲ ਟਿਕਟ ਹੈ ਜੋ ਕਿ ਹਜੇ ਇਸ ਟਾਈਮ ਫ੍ਰੀ ਹੈ, ਲਾਈਕ ਦੇ ਕੈਨ ਕਮ ਓਵਰ ਐਜ ਅ ਜਨਰਲ ਅਟੈਂਡੀ। ਦੂਸਰਾ ਇੱਕ ਲੈਵਲ ਹੈ ਵੀ ਆਈ ਪੀ ਟਿਕਟ ਵਿਚ ਇਜ਼ ਆਲਸੋ ਡਿਸਕਾਊਂਟਡ ਐਟ ਦ ਪੁਆਇੰਟ, $47 ਦੀ ਹੈ ਸਿਰਫ ਵੀ ਆਈ ਪੀ ਟਿਕਟ, ਐਂਡ ਉਹਦੇ ਵਿੱਚ ਲੰਚ, ਬ੍ਰੈਕਫਾਸਟ ਅਤੇ ਜਿਹੜੀਆਂ ਆਪਣੀਆਂ ਬ੍ਰੇਕਸ ਹੈ ਉਹ ਪੇਡ ਹੈ, ਆਲਰੇਡੀ ਇਨਕਲੂਡਿਡ ਹੈ, ਅਤੇ ਨੈਟਵਰਕਿੰਗ ਦਾ ਮੌਕਾ ਮਿਲੇਗਾ ਜਿਹੜੇ ਆਉਣਗੇ, ਅਤੇ ਸਪੀਕਰਸ ਜਿਹੜੇ ਹੋਰ ਸਪੀਕਰਸ ਹੈ ਉਹਨਾਂ ਨਾਲ ਵੀ ਨੈਟਵਰਕ ਕਰਨ ਦਾ ਜਿਹੜਾ ਮੌਕਾ ਮਿਲੇਗਾ। ਬਹੁਤ ਅੱਛੇ ਜੀ, ਔਰ ਮੈਂ ਆਪਣੇ ਦਰਸ਼ਕਾਂ ਨੂੰ ਇਹ ਦੱਸ ਸਕਦਾ ਕਿ ਜਿਹੜੀਆਂ ਈਵੈਂਟਸ ਹੁੰਦੀਆਂ ਨੇ ਜੀ ਇੱਥੇ, ਤੁਹਾਨੂੰ ਨਾ ਜੀ ਬਹੁਤ ਕੁਛ, ਤੁਸੀਂ ਜਿਵੇਂ ਕਹਿੰਦੇ ਨਾ ਜੀ ਤੁਸੀਂ ਆਪਣੀ ਝੋਲੀ ਅੱਡ ਕੇ ਲੈ ਕੇ ਜਾਓ, ਅਤੇ ਤੁਸੀਂ ਬਹੁਤ ਕੁਛ ਐਕਸਪੀਰੀਅੰਸ ਔਰ ਬੜੀਆਂ ਚੀਜ਼ਾਂ ਜਿਹੜੀਆਂ ਤੁਸੀਂ ਉੱਥੋਂ ਲੈ ਕੇ ਆਉਂਦੇ ਹੋ, ਤੁਹਾਡਾ ਜਿਹੜਾ ਦਿਮਾਗ ਹੈ ਉਹ ਰੋਸ਼ਨ ਹੁੰਦਾ, ਕਈ ਚੀਜ਼ਾਂ ਦੇ ਬਾਰੇ ਤੁਹਾਨੂੰ ਨਹੀਂ ਪਤਾ ਹੁੰਦਾ, ਔਰ ਤੁਹਾਡੇ ਸਾਹਮਣੇ ਜੀਵਿਤ ਜਿਹੜੇ ਐਗਜ਼ਾਮਪਲ ਜਿਹੜੇ ਇਨਸਾਨ ਹਨ, ਲੋਕ ਤੁਹਾਨੂੰ ਮਿਲਣਗੇ ਜਿਨ੍ਹਾਂ ਨੇ ਆਪਣਾ ਕਿੱਥੋਂ ਲੈ ਕੇ ਕਿੱਥੇ ਤੱਕ ਪਹੁੰਚੇ ਨੇ, ਔਰ ਕਿੱਡੇ ਜਿਵੇਂ ਕਹਿੰਦੇ ਨਾ ਲਾਈਫ ਦੇ ਵਿੱਚ ਸਾਰਿਆਂ ਦੇ ਕੁਛ ਨਾ ਕੁਛ ਹੁੰਦਾ ਹੈ, ਘੱਟਦਾ ਹੈ, ਅਤੇ ਤਦੇ ਉਸ ਤੋਂ ਬਾਅਦ ਉਹ ਆਪਣੇ ਐਕਸਪੀਰੀਅੰਸ ਦੇ ਨਾਲ ਫਿਰ ਉਹ ਕਿਵੇਂ ਅੱਗੇ ਵਧੇ। ਸੋ ਇਹ ਉਹਨਾਂ ਲੋਕਾਂ ਨੂੰ ਸਾਨੂੰ ਮਿਲਣ ਦਾ ਮੌਕਾ ਮਿਲੇਗਾ। ਸੋ ਸਿਹਤ ਦੇ ਬਾਰੇ, ਔਰ ਜਿਹੜੀ ਤੁਸੀਂ ਵੈਬਸਾਈਟ ਦੀ ਵੀ ਗੱਲ ਕੀਤੀ ਹੈ holisticwellnesstribe.com, ਮੈਂ ਉਹ ਵੀ ਆਪਣੇ ਦਰਸ਼ਕਾਂ ਨੂੰ ਦੱਸਦਾ ਕਿ ਉਹਦੇ 'ਤੇ ਵਿਜ਼ਿਟ ਕਰਕੇ ਤੁਸੀਂ ਨਵਨੀਸ਼ ਖੇੜਾ ਹੋਰਾਂ ਦੀਆਂ ਜਿਹੜੀਆਂ ਪ੍ਰਾਪਤੀਆਂ, ਇਹਨਾਂ ਦੀ ਜਿਹੜੇ ਪ੍ਰੋਗਰਾਮ, ਕੀ ਇਹ ਸਰਵਿਸਿਜ਼ ਦਿੰਦੇ ਨੇ, ਉਹਨਾਂ ਦੇ ਬਾਰੇ ਉੱਥੋਂ ਵੀ ਜਾਣਕਾਰੀ ਲੈ ਸਕਦੇ ਹੋ। ਸੋ ਪਹਿਲੇ ਹਿੱਸੇ ਦੇ ਵਿੱਚ ਮੈਂ ਥੋੜ੍ਹੀ ਜਿਹੀ ਹੋਰ ਜਾਣਕਾਰੀ ਤੁਹਾਡੇ ਕੋਲੋਂ ਚਾਹਾਂਗਾ ਕਿ ਇਨਸਾਨ ਨੂੰ ਜਿਹੜਾ ਹੈ ਜੀ ਇਸ ਦੌੜ ਦੇ ਵਿੱਚ, ਜਿਹੜਾ ਭੱਜ ਦੌੜ ਜਿਹੜੀ ਚੱਲ ਰਹੀ ਹੈ, ਉਹਦੇ ਵਿੱਚ ਕਿਹੜੇ ਐਸੇ ਗੱਲਾਂ ਨੇ ਜਿਹੜੀਆਂ ਕਿ ਉਹਨੂੰ ਗ੍ਰਸਤ ਕਰ ਰਹੀਆਂ ਨੇ, ਜਿਨ੍ਹਾਂ ਦੇ ਕਰਕੇ ਉਹਨੂੰ ਉਹ ਰੋਗੀ ਹੋ ਰਿਹਾ, ਜਿਵੇਂ ਤੁਸੀਂ ਦੱਸ ਰਹੇ ਸੀ ਡਿਪਰੈਸ਼ਨ, ਐਂਗਜ਼ਾਇਟੀ ਐਟਸੈਟਰਾ, ਇਹ ਕਿਹੜੀਆਂ ਕਿਹੜੀਆਂ ਗੱਲਾਂ ਨੇ, ਇਹਦੇ ਕਾਰਨ ਕੀ ਨੇ, ਅਤੇ ਫਿਰ ਥੋੜ੍ਹਾ ਜਿਹਾ ਇੱਕ ਟਿਪ ਦੇ ਦਿਓ ਬ੍ਰੇਕ 'ਤੇ ਜਾਣ ਤੋਂ ਪਹਿਲਾਂ ਕਿ ਬੱਚਾ ਕਿਵੇਂ ਜਾ ਸਕਦਾ ਜੀ ਇਹਨਾਂ ਚੀਜ਼ਾਂ ਤੋਂ? ਸਭ ਤੋਂ ਵੱਡਾ ਪ੍ਰੋਬਲਮ ਜਿਹੜਾ ਅੱਜ ਕੱਲ੍ਹ ਆਪਾਂ ਫੇਸ ਕਰ ਰਹੇ ਹਾਂ ਆਫਟਰ ਪੈਂਡੈਮਿਕ, ਉਹ ਸਟ੍ਰੈਸ ਦਾ ਹੈ, ਬੀ ਇਟ ਫਾਈਨੈਂਸ਼ੀਅਲ ਸਟ੍ਰੈਸ, ਮੈਂਟਲ ਹੈਲਥ ਦਾ, ਜਾਂ ਫਿਰ ਕੋਈ ਵੀ ਇਸ਼ੂ ਜਿਹੜੇ ਹੋ ਰਹੇ, ਸਟ੍ਰੈਸ ਜਿਹੜਾ, ਐਂਗਜ਼ਾਇਟੀ ਲੈਵਲ ਬਹੁਤ ਜ਼ਿਆਦਾ ਹਾਈ ਹੋ ਰਿਹਾ ਲੋਕਾਂ ਦੇ ਵਿੱਚ, ਐਂਡ ਇਹਦਾ ਸਭ ਤੋਂ ਵੱਡਾ ਕਾਰਨ ਜਿਹੜਾ 90% ਆਫ ਦ ਜੋ ਡਿਜ਼ੀਜ਼ ਦੇ ਆਰ ਸਾਈਕੋਸੋਮੈਟਿਕ, ਸੋ ਇਟ ਆਲ ਸਟਾਰਟਸ ਵਿਦ ਮਾਇੰਡ, ਲਾਈਕ ਜੇ ਆਪਾਂ ਮਾਇੰਡ ਦੇ ਉੱਤੇ ਵਰਕ ਕਰਾਂਗੇ ਤਾਂ ਬਾਡੀ ਵੀ ਜਿਹੜੀ ਉਹ ਅਲਾਈਨਮੈਂਟ 'ਚ ਆ ਜਾਂਦੀ ਹੈ, ਐਂਡ ਅਸੀਂ ਜਿਹੜੇ ਆ ਥੋੜ੍ਹਾ ਯੂ ਨੋ ਵੀ ਆਰ ਹੈਲਦੀ ਐਂਡ ਵੀ ਆਰ ਏਬਲ ਟੂ ਸਕਸੀਡ, ਅੱਗੇ ਜਾ ਸਕਦੇ ਹਾਂ। ਸੋ ਇੱਕ ਜਿਹੜੀ ਟਿਪ ਹੈਗੀ ਹੈ ਜਿਹੜੀ ਮੈਂ ਦੇਣਾ ਚਾਹੁੰਦੀ ਹਾਂ ਦਰਸ਼ਕਾਂ ਨੂੰ, ਵੈਰੀ ਇੰਪੋਰਟੈਂਟ, ਸਲੋ ਡਾਊਨ, ਬਿਕੋਜ਼ ਆਪਣੀ ਭੱਜ ਦੌੜ ਲੱਗੀ ਹੋਈ ਹੈ, ਰੋਜ਼ ਆਪਾਂ ਸੁਬਾਹ 9 ਵਜੇ ਜਾਣਾ ਹੈ, ਸੁਬਾਹ 7 ਵਜੇ ਜਾਣਾ, ਵੀ ਆਰ ਰਨਿੰਗ ਅਤੇ ਜਾ ਕੇ ਆਪਦਾ ਕੰਮ ਕਰਕੇ ਵਾਪਸ ਆਉਂਦੇ ਹਾਂ, ਵੀ ਆਰ ਜਸਟ ਰਨਿੰਗ, ਭੱਜ ਦੌੜ ਲੱਗੀ ਹੈ, ਤਾਂ ਕਦੇ ਆਪਦੇ ਵਾਸਤੇ ਟਾਈਮ ਕੱਢੋ ਔਰ ਥੋੜ੍ਹਾ ਜਿਹਾ ਸਲੋ ਡਾਊਨ ਹੋ। ਐਂਡ ਇੱਕ ਹੋਰ ਟਿਪ ਹੈ ਕਿ ਡੀਪ ਬਰੀਦਿੰਗ ਕਰੋ,
ਇਹ ਤੁਸੀਂ ਬੋਨਸ ਟਿਪ ਦੇ ਦਿੱਤੀ ਔਰ ਬ੍ਰੇਕ 'ਤੇ ਅਸੀਂ ਜਾਣ ਤੋਂ ਪਹਿਲਾਂ ਆਪਣੇ ਦਰਸ਼ਕਾਂ ਨੂੰ ਦੱਸਤੀ ਕਿ ਅੱਜ ਦੀ ਗੱਲਬਾਤ ਨਵਨੀਸ਼ ਖੇੜਾ ਹੋਰਾਂ ਦੇ ਨਾਲ ਹੋ ਰਹੀ ਹੈ ਜਿਹੜੇ ਕਿ ਹੋਲਿਸਟਿਕ ਵੈਲਨੈਸ ਟ੍ਰਾਈਬ ਜਿਹੜਾ ਗਰੁੱਪ ਇਹ ਜਿਹੜਾ ਇਹਨਾਂ ਦਾ ਹੈ ਚਲਾ ਰਹੇ ਨੇ ਆਪਣਾ ਇਹ ਔਰ ਬਹੁਤ ਸਾਰੇ ਹੋਰ ਤੁਹਾਨੂੰ ਗੱਲਾਂ ਜਿਹੜੀਆਂ ਹਨ ਜੀ ਉਹ 22 ਅਕਤੂਬਰ ਨੂੰ ਇਹਨਾਂ ਦੀ ਜਿਹੜੀ ਈਵੈਂਟ ਹੈ ਉਹਦੇ ਵਿੱਚ ਆ ਕੇ ਤੁਹਾਨੂੰ ਪਤਾ ਲੱਗਣਗੀਆਂ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਸਿਰਫ ਥੋੜ੍ਹੀ ਜਿਹੀ ਜਾਣਕਾਰੀ ਹੀ ਤੁਹਾਡੇ ਨਾਲ ਸਾਂਝੀ ਕਰ ਪਾ ਰਹੇ ਹਾਂ ਔਰ ਇੱਕ ਬ੍ਰੇਕ 'ਤੇ ਜਾਂਦੇ ਹਾਂ ਕਮਰਸ਼ੀਅਲ ਬ੍ਰੇਕ ਔਰ ਉਸ ਤੋਂ ਬਾਅਦ ਅਸੀਂ ਤੁਹਾਡੇ ਲਈ ਕੁਝ ਗਿਫਟਸ ਵੀ ਲੈ ਕੇ ਹਾਜ਼ਰ ਹਾਂ ਸੋ ਤੁਸੀਂ ਪ੍ਰੋਗਰਾਮ ਦੇ ਅਖੀਰ ਤੱਕ ਬਣੇ ਰਹਿਣਾ ਔਰ ਸਾਡੇ ਨਾਲ ਅੱਜ ਦੇ ਖਾਸ ਮਹਿਮਾਨ ਦੀ ਗੱਲਬਾਤ ਨੂੰ ਸੁਣਦੇ ਰਹਿਣਾ ਹੈਲੋ ਕੈਨੇਡਾ ਦੇ ਵਿੱਚ ਇੱਕ ਵਾਰੀ ਫਿਰ ਆਪ ਜੀ ਦਾ ਨਿੱਘਾ ਸਵਾਗਤ ਅੱਜ ਦੀ ਗੱਲਬਾਤ ਦੇ ਵਿੱਚ ਸਾਡੇ ਨਾਲ ਨਵਨੀਸ਼ ਖੇੜਾ ਜੀ ਹਨ ਜਿਹੜੇ ਕਿ ਵੈਲਨੈਸ ਦੇ ਨਾਲ ਸੰਬੰਧਿਤ ਤੁਹਾਡੀ ਸਿਹਤ ਦੇ ਨਾਲ ਸੰਬੰਧਿਤ ਤੁਹਾਡੇ ਜਿਹੜੀ ਹੈ ਮਾਨਸਿਕ ਸਰੀਰਕ ਸਿਹਤ ਦੇ ਨਾਲ ਸੰਬੰਧਿਤ ਕੁਝ ਗੱਲਬਾਤ ਕੁਝ ਖਾਸ ਪ੍ਰੋਗਰਾਮ ਜਿਹੜਾ ਕਿ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਬੜੀ ਸ਼ਾਨਦਾਰ ਇਵੈਂਟ ਮਿਸੀਸਾਗਾ ਦੇ ਵਿੱਚ ਕਰਵਾ ਰਹੇ ਨੇ ਸੋ ਉਸ ਦੇ ਬਾਰੇ ਜਾਣਕਾਰੀ ਲੈ ਕੇ ਹਾਜ਼ਰ ਨੇ ਸੋ ਆਓ ਆਪਾਂ ਉਹਨਾਂ ਦਾ ਇੱਕ ਵਾਰੀ ਫਿਰ ਨਿੱਘਾ ਸਵਾਗਤ ਕਰਦੇ ਹਾਂ ਵੈਲਕਮ ਬੈਕ ਟੂ ਦ ਸ਼ੋ ਨਵਨੀਸ਼ ਖੇੜਾ ਜੀ ਥੈਂਕ ਯੂ ਜੀ ਤੁਸੀਂ ਦੱਸ ਰਹੇ ਸੀ ਇਹ ਈਵੈਂਟ ਈਵੈਂਟ ਦੀ ਟਾਈਮ ਡੇਟ ਐਂਡ ਪਲੇਸ ਦੱਸ ਦਿਓ ਜੀ ਇੱਕ ਵਾਰੀ ਔਰ ਇਸ ਈਵੈਂਟ ਦੇ ਵਿੱਚ ਕੀ ਕੁਝ ਮਿਲੇਗਾ ਅਤੇ ਨਾਲ ਦੀ ਨਾਲ ਇਹ ਵੀ ਦੱਸ ਦਿਓ ਕਿ ਈਵੈਂਟ ਕਿਸ ਏਜ ਗਰੁੱਪ ਦੇ ਲੋਕਾਂ ਦੇ ਲਈ ਔਰ ਕਿਹੜੀ ਭਾਸ਼ਾ ਜਿਵੇਂ ਹੁੰਦਾ ਨਾ ਬੋਲੀ ਦੇ ਵਿੱਚ ਵੈਸੇ ਤਾਂ ਇੰਗਲਿਸ਼ ਕਾਮਨ ਲੈਂਗੁਏਜ ਹੈ ਇੱਥੇ ਅਤੇ ਉਹਦੇ ਬਾਰੇ ਵੀ ਦੱਸ ਦਿਓ ਕਿ ਕੌਣ ਆ ਸਕਦਾ ਜੀ ਠੀਕ ਹੈ ਇਹ ਜਿਹੜਾ ਇਵੈਂਟ ਹੈ ਇਹ ਹੋ ਰਿਹਾ ਹੈ ਮਿਸੀਸਾਗਾ ਦੇ ਵਿੱਚ ਹੋਟਲ ਹਿਲਟਨ ਗਾਰਡਨ ਇਨ ਅਕਟੂਬਰ 22 ਨੂੰ ਐਂਡ VIP ਰਜਿਸਟ੍ਰੇਸ਼ਨ ਜਿਹੜੀ ਹੈ ਇਟ ਵਿਲ ਸਟਾਰਟ ਐਟ 8 AM ਟਿਲ 5:30 ਅਤੇ ਇਹਦੇ ਵਿੱਚ VIPs ਵਿਲ ਗੈਟ ਦ ਰਿਕਾਰਡਿੰਗ ਫੋਰ ਦ ਡੇ ਪੂਰੇ ਦਿਨ ਦੀ ਰਿਕਾਰਡਿੰਗ ਹੋਊਗੀ ਦ ਇਵੈਂਟ ਜਿਹੜਾ ਇਟ ਵਿਲ ਬੀ ਇਨ ਇੰਗਲਿਸ਼ ਐਂਡ ਜੇ ਤੁਸੀਂ ਨਹੀਂ ਆ ਸਕਦੇ ਤਾਂ $47 ਦੇ ਕੇ ਜੇ ਤੁਸੀਂ VIP ਦੇ ਵਿੱਚ ਆਪਦਾ ਅਟੈਂਡੈਂਸ ਲਗਵਾਉਂਦੇ ਹੋ ਸੋ ਯੂ ਵਿਲ ਗੈਟ ਦ ਰਿਕਾਰਡਿੰਗ ਆਫ ਦ ਇੰਟਾਇਰ ਡੇ ਪਲੱਸ ਜੋ ਵੀ ਉਹਦੇ ਵਿੱਚ ਹੋਏਗਾ ਬੋਨਸਿਸ ਜਾਂ ਜੋ ਵੀ ਮਿਲੇਗਾ ਉਹ ਸਭ ਕੁਛ ਤੁਹਾਨੂੰ ਜਿਹੜਾ ਈਮੇਲ ਦੇ ਥਰੂ ਭੇਜ ਦਿੱਤਾ ਜਾਏਗਾ ਐਂਡ ਹਾਂਜੀ ਤੇ ਇਹਦੇ ਵਿੱਚ ਹੋਰ ਸਪੀਕਰਸ ਜਿਹੜੇ ਦੇ ਵਿਲ ਸ਼ੇਅਰ ਦੇਅਰ ਜਰਨੀ ਜਿਹੜੀ ਵੈਲਨੈਸ ਦੀ ਹੈਲਥ ਦੀ ਫਾਈਨੈਂਸ਼ੀਅਲ ਕ੍ਰਾਈਸਿਸ ਜੋ ਵੀ ਉਹਨਾਂ ਨੇ ਫੇਸ ਕੀਤਾ ਤੇ ਕਿਵੇਂ ਉਹਨੂੰ ਓਵਰਕਮ ਕੀਤਾ ਪਲੱਸ ਅਸੀਂ ਉਹਦੇ 'ਚ ਜਿਹੜੀਆਂ ਸਟ੍ਰੈਟਜੀਜ਼ ਹੈ ਉਹ ਦੱਸਾਂਗੇ ਹਾਊ ਟੂ ਓਵਰਕਮ ਹੈਲਥ ਇਸ਼ੂਜ ਵੈਲਥ ਜਾਂ ਟਾਈਮ ਮੈਨੇਜਮੈਂਟ ਵਗੈਰਾ ਤੇ ਇਸ ਤੋਂ ਬਿਨਾਂ ਯੂ ਵਿਲ ਗੈਟ ਨੈਟਵਰਕਿੰਗ ਓਪਰਚੁਨਿਟੀਜ਼ ਜਿਹੜੇ ਆਂਟਰਪ੍ਰੀਨਿਓਰਸ ਹੈ ਬੇਸਿਕਲੀ ਦੇ ਵਿਲ ਗੈਟ ਨੈਟਵਰਕਿੰਗ ਓਪਰਚੁਨਿਟੀਜ਼ ਜਿਹੜੇ ਸਪੀਕਰਸ ਦੇ ਨਾਲ ਹੋਰ ਲੋਕਾਂ ਦੇ ਨਾਲ ਪਲੱਸ ਇਹ ਏਜ ਗਰੁੱਪ ਇਹਦਾ ਡਿਫਾਈਨਡ ਐਸ ਸੱਚ ਨਹੀਂ ਕਹਿ ਸਕਦੇ ਬਿਕੋਜ਼ ਇਹਦੇ 'ਚ ਸਟ੍ਰੈਸ ਦਾ ਵੀ ਹੈ ਚਾਹੇ ਉਹ ਵਰਕਿੰਗ ਮੋਮ ਹੈ ਜਾਂ ਫਿਰ ਵੈਸੇ ਮੋਮ ਹੈ ਜਾਂ ਕਿਸੇ ਦਾ ਯੂ ਨੋ ਕੋਈ ਡੈਡ ਨੇ ਕੋਈ ਫੈਮਿਲੀ ਮੈਂਬਰ ਹੈ ਲਾਈਕ ਇਹ ਇਟ ਇਜ਼ ਹੈਲਪਫੁਲ ਫੋਰ ਐਵਰੀਬਡੀ ਤਾਂ ਇਹ ਹਰ ਏਜ ਗਰੁੱਪ ਦੇ ਵਾਸਤੇ ਜਿਹੜਾ ਉਹ ਹੈਲਪਫੁਲ ਹੋਏਗਾ ਸੋ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਕਿਉਂਕਿ ਇਹ ਇੱਕ ਸਥਾਨ 'ਤੇ ਹੋ ਰਿਹਾ ਤਾਂ ਜਦੋਂ ਆਪਾਂ ਫਿਜ਼ੀਕਲੀ ਸਥਾਨ ਦੀ ਜਗ੍ਹਾ ਦੀ ਲੋਕੇਸ਼ਨ ਦੀ ਗੱਲ ਕਰਦੇ ਹਾਂ ਤਾਂ ਉਹਦੀਆਂ ਜਿਹੜੀਆਂ ਸੀਟਸ ਹੁੰਦੀਆਂ ਨੇ ਜੀ ਉਹਦੀ ਇੱਕ ਕਪੈਸਿਟੀ ਹੁੰਦੀ ਹੈ ਇੱਕ ਲਿਮਿਟਸ ਹੁੰਦੀ ਹੈ ਸੋ ਕਿਰਪਾ ਕਰਕੇ ਤੁਸੀਂ ਆਪਣੀ ਟਿਕਟਸ ਵਿਦ ਫੈਮਲੀ ਆਓ ਅਤੇ ਉਹ ਤੁਸੀਂ ਜਿਹੜਾ ਉਹ ਟਿਕਟਸ ਵਗੈਰਾ ਜਿੰਨੀਆਂ ਵੀ ਜਾਣਕਾਰੀ ਜਿਹੜੇ ਹਨ ਜੀ ਉਹ ਜਿਹੜਾ ਸਕਰੀਨ ਦੇ ਉੱਤੇ ਨੰਬਰ ਦਿਖਾਇਆ ਜਾ ਰਿਹਾ ਨਵਨੀਸ਼ ਖੇੜਾ ਜੀ ਹੋਰਾਂ ਦਾ ਅਤੇ ਇਹਨਾਂ ਦੀ ਇੱਕ ਵੈਬਸਾਈਟ ਨਾਲ ਦੀ ਨਾਲ ਉਹ ਵੀ ਦਿਖਾਈ ਜਾ ਰਹੀ ਹੈ ਉਸ ਦੇ ਉੱਤੇ ਤੁਸੀਂ ਸੰਪਰਕ ਕਰਕੇ ਉਸ ਦੇ ਉੱਤੇ ਆਪਣਾ ਰਜਿਸਟਰ ਕਰਕੇ ਤੁਸੀਂ ਉਹ ਜਾਣਕਾਰੀ ਅਤੇ ਟਿਕਟਸ ਜਿਹੜੀਆਂ ਆਪਣੀ ਉਹ ਐਡਵਾਂਸ ਦੇ ਵਿੱਚ ਬੁੱਕ ਕਰਵਾ ਸਕਦੇ ਹੋ ਲੋਕਾਂ ਨੂੰ ਤੁਸੀਂ ਇੱਕ ਗੱਲ ਪਿਛਲੇ ਪ੍ਰੋਗਰਾਮ ਦੇ ਪਹਿਲੇ ਹਿੱਸੇ 'ਚ ਕੀਤੀ ਸੀ ਕਿ ਸਲੋ ਡਾਊਨ ਹੋਣ ਦੀ ਲੋੜ ਹੈ ਦੂਜੇ ਪਾਸੇ ਇਹ ਕਿਹਾ ਜਾ ਰਿਹਾ ਕਿ ਸਾਡਾ ਜਿਹੜਾ ਇੰਟਰਨੈਟ ਹੈ ਜੀ ਉਹ ਅੱਖ ਜਿਵੇਂ ਝਪਕਦੀ ਹੈ ਨਾ ਜੀ ਉੱਦਾਂ ਖੁੱਲ੍ਹਣਾ ਚਾਹੀਦਾ ਇੰਨੀ ਸਪੀਡ ਇੰਨਾ ਪਾਵਰਫੁੱਲ ਹੋਣਾ ਚਾਹੀਦਾ ਅਤੇ ਅਸੀਂ ਇਹ ਵੀ ਸੋਚਦੇ ਹਾਂ ਕਿ ਹੁਣ ਧਰਤੀ ਦੇ ਉੱਤੇ ਬਹੁਤ ਰਹਿ ਲਿਆ ਇਨਸਾਨ ਇਹ ਸੋਚ ਰਿਹਾ ਕਿ ਹੁਣ ਚਲੋ ਆਪਾਂ ਮਾਰਸ ਦੇ ਉੱਤੇ ਐਂਡ ਮੂਨ ਦੇ ਉੱਤੇ ਜਾ ਕੇ ਉੱਥੇ ਤਲਾਸ਼ ਕਰਦੇ ਹਾਂ ਇਹ ਅਸੀਂ ਕਰਨਾ ਚਾਹ ਰਹੇ ਹਾਂ ਕਿ ਸਲੋ ਡਾਊਨ ਹੋਈਏ ਅਤੇ ਦੂਜੇ ਪਾਸੇ ਜਿਹੜੀ ਸਾਇੰਸ ਹੈ ਜਾਂ ਜਿਹੜੇ ਦੂਜੇ ਪਾਸੇ ਜਿਹੜੀ ਹੈ ਉਹ ਦੌੜ ਲੱਗੀ ਹੋਈ ਹੈ ਬਹੁਤ ਸਪੀਡ ਦੀ ਬਹੁਤ ਤੇਜ਼ੀ ਦੀ ਸੋ ਇਹ ਜਿਹੜਾ ਇਮਬੈਲੈਂਸ ਆ ਜਿਹੜਾ ਕ੍ਰੀਏਟ ਹੋ ਰਿਹਾ ਹੈ ਪ੍ਰਕਿਰਤੀ ਦੇ ਵਿੱਚ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਕਿਵੇਂ ਇਹਨੂੰ ਮੈਨੇਜ ਕੀਤਾ ਜਾ ਸਕਦਾ ਹੈ ਇਹਨੂੰ ਆਪਾਂ ਜਿਹੜੀ ਇਹ ਦੌੜ ਹੈ ਇਹ ਤਾਂ ਖਤਮ ਨਹੀਂ ਹੋ ਸਕਦੀ ਪਰ ਆਪਾਂ ਆਪਦੇ ਆਪ ਨੂੰ ਠੀਕ ਕਰ ਸਕਦੇ ਹਾਂ ਉਹਦੇ 'ਚ ਕੀ ਹੈ ਤੁਸੀਂ ਆਪਦੀ ਪੂਰੀ ਡੇਲੀ ਜਿਹੜੀ ਰੂਟੀਨ ਹੈਗੀ ਉਹਨੂੰ ਇੱਕ ਤਰ੍ਹਾਂ ਸੈੱਟ ਕਰੋ ਜਦੋਂ ਤੁਸੀਂ ਸੁਬਾਹ ਉੱਠਦੇ ਹੋ ਜੇ ਤੁਸੀਂ ਇੱਕ ਆਪਦਾ ਟਾਈਮ ਦਿੰਦੇ ਹੋ ਆਪਦੇ ਆਪ ਨੂੰ ਸਲੋ ਡਾਊਨ ਹੋਣ ਦਾ ਆਪਦੇ ਆਪ ਨਾਲ ਟਾਈਮ ਸਪੈਂਡ ਕਰਨ ਦਾ
ਤੁਸੀਂ ਉਸ ਉਹ ਜਿਹੜੀ ਸਟ੍ਰੈਟਜੀਜ਼ ਅਪਣਾਉਂਦੇ ਆ ਜਿਹੜੀਆਂ ਅਸੀਂ ਜਿਹਦੇ ਬਾਰੇ ਗੱਲ ਕਰਾਂਗੇ ਉਸ ਚ ਇਵੈਂਟ ਦੇ ਵਿੱਚ, ਜੇ ਤੁਸੀਂ ਉਹ ਸਟ੍ਰੈਟਜੀਜ਼ ਅਪਣਾਉਂਦੇ ਹੋ ਤਾਂ ਯੂ ਵਿਲ ਸਟਾਰਟ ਫੀਲਿੰਗ ਬੈਟਰ, ਤੇ ਤੁਹਾਨੂੰ ਜੇ ਜਿੰਨਾ ਮਰਜ਼ੀ ਤੇਜ਼ ਚੱਲ ਰਹੀ ਹੈ ਰਫਤਾਰ ਜ਼ਿੰਦਗੀ, ਪਰ ਤੁਸੀਂ ਜਿਹੜਾ ਆਪਦੇ ਬੈਲੈਂਸਡ ਵੇ ਦੇ ਨਾਲ ਤੁਸੀਂ ਅੱਗੇ ਵਧੋਗੇ। ਬਹੁਤ ਅੱਛਾ, ਤੁਸੀਂ ਬੜੇ ਬੜੇ ਵਧੀਆ ਗੱਲ ਆਖੀ ਹੈ ਕਿ ਆਲੇ ਦੁਆਲੇ ਜਿੰਨੀ ਮਰਜ਼ੀ ਤੇਜ਼ ਰਫਤਾਰ ਨਾਲ ਜਿਹੜੀ ਦੁਨੀਆ ਭੱਜ ਰਹੀ ਹੈ, ਦੌੜ ਰਹੀ ਹੈ, ਲੇਕਿਨ ਤੁਸੀਂ ਆਪਣੇ ਆਪ ਨੂੰ, ਆਪਣੇ ਮਨ ਨੂੰ, ਆਪਣੇ ਮਾਈਂਡ ਨੂੰ, ਆਪਣੇ ਜਿਹੜਾ ਉਸ ਨੂੰ ਕਿਵੇਂ ਕੰਟਰੋਲ ਕਰਨਾ, ਕਿਵੇਂ ਉਹਨੂੰ ਸਲੋ ਡਾਊਨ ਕਰਨਾ, ਇਹ ਤਾਂ ਬਿਲਕੁਲ ਉੱਦਾਂ ਦੀ ਗੱਲ ਹੋ ਗਈ ਕਿ ਜਿਹੜੇ ਘੋੜਿਆਂ ਦੀ ਜਦੋਂ ਦੌੜ ਹੋ ਰਹੀ ਹੁੰਦੀ ਹੈ ਤਾਂ ਉਹ ਉਸਦੀਆਂ ਜਿਹੜੀਆਂ ਵਾਗਾਂ ਹੁੰਦੀਆਂ ਨੇ, ਜਿਹੜੀਆਂ ਰੋਇਨਸ ਹੁੰਦੀਆਂ ਨੇ, ਉਹ ਤੁਹਾਡੇ ਹੱਥ 'ਚ ਹੁੰਦੀਆਂ ਨੇ, ਜਿਹੜਾ ਘੋੜਸਵਾਰ ਹੁੰਦਾ, ਅਤੇ ਉਹਨੇ ਦੇਖਣਾ ਕਿ ਮੈਂ ਕਦੋਂ ਇਹਨੂੰ ਢਿੱਲੀਆਂ ਛੱਡਣੀਆਂ ਅਤੇ ਉਹਨੇ ਅੱਗੇ ਵਧਣਾ, ਅਤੇ ਕਿਵੇਂ ਮੈਂ ਉਹਨੂੰ ਕੰਟਰੋਲ ਕਰਨਾ। ਸੋ ਆਈ ਬਿਲੀਵ ਡਾਇਰੈਕਸ਼ਨ ਜਿਹੜੇ ਹੈ ਜੀ ਉਹ ਬੜੇ ਇੰਪੋਰਟੈਂਟ ਆ, ਔਰ ਕੰਟਰੋਲ ਕਰਨਾ ਆਪਣੇ ਮਨ ਦੇ ਉੱਤੇ, ਔਰ ਉਹ ਟੈਕਨੀਕਸ ਜਿਹੜੀਆਂ ਸਾਰੀਆਂ ਸਿੱਖਣ ਦੇ ਲਈ ਤੁਹਾਨੂੰ ਜਿਹੜਾ ਹੈ ਜੀ ਉਹ ਪਹੁੰਚਣਾ ਪਏਗਾ ਅਬੰਡੈਂਸ ਮਾਸਟਰੀ ਦੇ ਉੱਤੇ, ਜਿਹੜੀ ਕਿ 22 ਅਕਤੂਬਰ 2022 ਨੂੰ ਹੋਣ ਜਾ ਰਹੀ ਹੈ। ਪੂਰੇ ਦਿਨ ਦੀ ਫੁੱਲ ਡੇ, ਅਰਲੀ ਮਾਰਨਿੰਗ ਟੂ ਟਿਲ ਈਵਨਿੰਗ ਇਹ ਈਵੈਂਟ ਹੈ। ਸੋ ਇਸ ਈਵੈਂਟ ਦੇ ਵਿੱਚ ਭਾਗ ਲਓ, ਔਰ ਬਹੁਤ ਸਾਰੇ ਜਿਹੜੇ ਉੱਥੇ ਸਪੀਕਰਸ ਜਿਹੜੇ ਹਨ ਜੀ, ਉਹਨਾਂ ਦੇ ਲਾਈਵ ਉਹਨਾਂ ਦੇ ਨਾਲ ਗੱਲ ਕਰੋ, ਉਹਨਾਂ ਦੇ ਨਾਲ ਤੁਸੀਂ ਉਹਨਾਂ ਨੂੰ ਸੁਣੋ। ਔਰ ਤੁਸੀਂ ਗੱਲ ਆਖੀ ਸੀ ਕਿ ਹਰ ਇੱਕ ਇਨਸਾਨ ਨਾ ਜੀ ਆਪਣੀ ਜ਼ਿੰਦਗੀ ਦੇ ਵਿੱਚ ਆਪਣੀ ਲਾਈਫ ਨੂੰ ਲਿਖ ਰਿਹਾ ਹੁੰਦਾ, ਅਤੇ ਉਹ ਅਕਸਰ ਇਹ ਕਹੀ ਜਾਂਦੀ ਹੈ ਗੱਲ ਕਿ ਉਹ ਆਪਣੀ ਸਟੋਰੀ ਦਾ ਖੁਦ ਉਹ ਰਾਈਟਰ ਹੈ, ਖੁਦ ਡਾਇਰੈਕਟਰ ਹੈ, ਅਤੇ ਖੁਦ ਹੀ ਉਹਦਾ ਹੀਰੋ ਹੀਰੋਇਨ ਔਰ ਐਕਟ ਵੀ ਉਹਦੇ 'ਚ ਕਰ ਰਿਹਾ। ਅਤੇ ਅਸੀਂ ਜਦੋਂ ਦੇਖਦੇ ਹਾਂ ਲਾਈਵ ਜਿਹੜੇ ਜਿਹੜੇ ਬੰਦਿਆਂ ਨੇ, ਜਿਹੜੇ ਜਿਹੜੇ ਸਾਡੇ ਜਿਹੜੇ ਵੀਰ ਭੈਣ ਹਨ, ਜਿਨ੍ਹਾਂ ਨੇ ਬੜੇ ਕ੍ਰਾਈਸਿਸ 'ਚੋਂ ਨਿਕਲ ਕੇ ਆਪਣੇ ਆਪ ਨੂੰ ਉਹਨਾਂ ਨੇ ਰਾਈਜ਼ ਕੀਤਾ, ਤਾਂ ਮੇਰੇ ਖਿਆਲ 'ਚ ਉਹ ਜਿਹੜੇ ਐਸੇ ਹੀਰੋ ਨੇ ਜਿਹੜੇ ਹਰ ਰੋਜ਼ਾਨਾ ਜਿਹੜੇ ਇੱਦਾਂ ਮਿਲਣੇ ਸਾਨੂੰ ਜ਼ਿੰਦਗੀ 'ਚ ਬੜੇ ਔਖੇ ਹੁੰਦੇ ਨੇ। ਸੋ ਇਸ ਈਵੈਂਟ ਦੇ ਬਾਰੇ ਜਿੱਥੇ ਮੈਂ ਸ਼ੁਭਕਾਮਨਾਵਾਂ ਦਿੰਦਾ ਹੈਲੋ ਕੈਨੇਡਾ ਦੀ ਟੀਮ ਵੱਲੋਂ, ਉੱਥੇ ਮੈਂ ਆਪ ਜੀ ਕੋਲੋਂ ਚਾਹਾਂਗਾ ਕਿ ਤੁਸੀਂ 3-4 ਗੱਲਾਂ ਆਖੀਆਂ ਸੀ, ਫਾਈਨੈਂਸ਼ੀਅਲ, ਇਮੋਸ਼ਨਲ ਅਤੇ ਹੈਲਥ ਦੀ ਅਬੰਡੈਂਸ, ਔਰ ਉਹਦੇ ਬਾਰੇ ਤੋ ਥੋੜ੍ਹੀ ਜਿਹੀ ਜਾਣਕਾਰੀ ਜਿਹੜੇ ਸਾਡੇ ਦਰਸ਼ਕਾਂ ਦੇ ਲਈ ਦੱਸ ਦਿਓ ਕਿ ਇੱਕ ਦੋ ਸਪੀਕਰਸ ਜਿਹੜੇ ਜਿਹਦੇ ਬਾਰੇ ਤੁਸੀਂ ਕਹੋਗੇ ਕਿ ਉਹ ਆ ਰਹੇ ਨੇ, ਬੋਲ ਰਹੇ ਨੇ, ਤਾਂ ਉਹਨਾਂ ਦੇ ਬਾਰੇ ਵੀ ਜਾਣਕਾਰੀ ਥੋੜ੍ਹੀ ਦੇ ਦਿਓ। ਹਾਂਜੀ, ਇਹਦੇ 'ਚ ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗੀ ਜਿਨ੍ਹਾਂ ਨੇ ਇਹ ਜਿਹੜਾ ਇਵੈਂਟ ਪੋਸੀਬਲ ਕਰਾਇਆ, PIC ਪ੍ਰਾਈਵੇਟ ਇਨਵੈਸਟਮੈਂਟ ਕਲੱਬ ਦੇ ਜਿਹੜੇ ਫਾਊਂਡਰ ਹੈ ਸੁਨੀਲ ਤੁਲਸੀਆਨੀ, ਉਹ ਹੋਣਗੇ ਉੱਥੇ, ਐਂਡ ਉਹਨਾਂ ਨੂੰ ਸੁਣਨਾ ਇੱਕ ਤਰ੍ਹਾਂ ਦੀ ਟ੍ਰੀਟ ਹੈ, ਬਿਕੋਜ਼ ਉਹਦੇ ਵਿੱਚ ਤੁਸੀਂ ਲਾਈਕ ਉਹਨਾਂ ਨੇ ਜਿਹੜੀਆਂ ਸਟਰਗਲਸ ਆਪ ਦੇਖੀਆਂ, ਅਤੇ ਹੁਣ ਉਹ ਇਹੋ ਜਿਹੇ ਲੈਵਲ 'ਤੇ ਹੈ ਕਿ ਤੁਸੀਂ ਉਹਨਾਂ ਤੋਂ ਇੰਸਪਾਇਰ ਹੋਵੋਗੇ। ਪਲੱਸ ਉਹਦੇ ਵਿੱਚ ਹੋਰ ਸਪੀਕਰਸ ਨੇ ਜਿਵੇਂ ਇੱਕ ਨੋਰਮ ਮਾਰਟੀਨੋ ਕਰਕੇ ਨੇ, ਇੱਕ ਡੇਵਿਡ ਲਖਾਨ, ਉਹਨਾਂ ਨੇ ਵੀ ਆਪਦੀ ਜਿਹੜੀ ਹੈਲਥ ਕ੍ਰਾਈਸਿਸ ਅਤੇ ਫਾਈਨੈਂਸ਼ੀਅਲ ਅਤੇ ਲਾਈਫ ਦੇ ਵਿੱਚ ਜੋ ਉਹਨਾਂ ਨੂੰ ਸਟਰਗਲ ਸਹਿਣੀਆਂ ਪਈਆਂ ਉਹਦੇ ਬਾਰੇ ਉਹਨਾਂ ਨੇ ਦੱਸਣਾ ਹੈ, ਅਤੇ ਤੁਹਾਨੂੰ ਬਹੁਤ ਇੰਸਪੀਰੇਸ਼ਨ ਮਿਲੂਗੀ ਆਪਦੀ ਲਾਈਫ ਨੂੰ ਜਿਹੜਾ ਉਹਨੂੰ ਸਕਸੈਸਫੁਲ ਕਰਨ ਦੇ ਵਿੱਚ। ਬਹੁਤ ਬਿਲਕੁਲ, ਮੈਂ ਆਪਣੇ ਦਰਸ਼ਕਾਂ ਨੂੰ ਇਹ ਦੱਸ ਸਕਦਾ ਕਿ ਜਿਹੜੇ ਸਾਡੇ ਅੱਜ ਦੇ ਖਾਸ ਮਹਿਮਾਨ ਨਵਨੀਸ਼ ਹੋਰੀ ਬੈਠੇ ਹਨ, ਔਰ ਪ੍ਰਭੀ ਹੋਰੀ ਇਹਨਾਂ ਦੇ ਹਸਬੈਂਡ, ਸੋ ਇਹ ਆਪਣੇ ਆਪ ਦੇ ਵਿੱਚ ਤੁਸੀਂ ਇੱਕ ਬੜੀ ਬਾ ਕਮਾਲ, ਤੁਸੀਂ ਜਿਹੜਾ ਜੀ ਇੱਕ ਇੰਸਪੀਰੇਸ਼ਨ ਹੋ, ਔਰ ਮੈਂ ਸਮਝਦਾ ਕਿ ਤੁਹਾਡੀ ਸਟੋਰੀ ਵੀ ਜਿਹੜੀ ਹੈ ਸਾਡੇ ਦਰਸ਼ਕਾਂ ਨੂੰ ਸੁਣਨ ਨੂੰ ਮਿਲੇਗੀ, ਔਰ ਉਹ ਬੜਾ ਚੰਗਾ ਲੱਗੇਗਾ ਸਾਡੇ ਜਿਹੜੇ ਵੀਰ ਭੈਣ ਉੱਥੇ ਆਉਣਗੇ, ਉਹਨਾਂ ਦੇ ਲਈ ਮੇਰੇ ਖਿਆਲ 'ਚ ਇੱਦਾਂ ਆਹਮੋ ਸਾਹਮਣੇ ਬਹਿ ਕੇ ਗੱਲ ਕਰਕੇ ਔਰ ਨੈੱਟਵਰਕਿੰਗ ਕਰਕੇ ਔਰ ਜਾਣ ਕੇ ਕਿ ਬਈ ਕਿੱਦਾਂ ਕਿਵੇਂ ਤੁਸੀਂ ਬਾਹਰ ਆ ਸਕਦੇ ਹੋ। ਕਹਿੰਦੇ ਨੇ ਨਾ ਜੀ ਕਿ ਅਗਰ ਇੱਕ ਦਰਵਾਜ਼ਾ ਬੰਦ ਹੋ ਜਾਂਦਾ ਨਾ ਤੁਹਾਡੇ ਲਈ ਜ਼ਿੰਦਗੀ ਦੇ ਵਿੱਚ, ਤਾਂ 100 ਹੋਰ ਖੁੱਲ੍ਹ ਜਾਂਦੇ ਨੇ। ਔਰ ਸੇਮ ਵਿਦ ਐਨੀ ਸਾਇੰਟੀਫਿਕ ਪ੍ਰੋਬਲਮ, ਜਦੋਂ ਕੋਈ ਆਪਾਂ ਮੈਥ ਪੜ੍ਹਦੇ ਹੁੰਦੇ ਸੀ ਕਿ ਉਹ ਇਕੁਏਸ਼ਨ ਹੁੰਦੀ ਸੀ, ਉਹਨੂੰ ਸੋਲੂਸ਼ਨ ਉਹਦਾ ਕਰਨ ਦੇ ਕਈ ਉਹਦੇ ਹੁੰਦੇ ਸੀ, ਉਹਦੇ ਕਈ ਵੇਜ਼ ਹੁੰਦੇ ਸੀ, ਤਰੀਕੇ ਹੁੰਦੇ ਸੀ। ਸੋ ਐਸੀ ਕੁਛ ਲਾਈਫ ਦੀ ਇਕੁਏਸ਼ਨਸ ਨੂੰ ਸੋਲਵ ਕਰਨ ਦੀ ਕੋਸ਼ਿਸ਼ 22 ਅਕਤੂਬਰ 2022 ਨੂੰ ਜਿਹੜੀ ਹੈ ਉਹ ਅਬੰਡੈਂਸ ਮਾਸਟਰੀ ਦੇ ਵਿੱਚ ਕੀਤੀ ਜਾ ਰਹੀ ਹੈ। ਸੋ ਸਾਡੇ ਦਰਸ਼ਕਾਂ ਨੂੰ ਜਿਹੜਾ ਹੈ ਜੀ ਇੱਕ ਵਾਰੀ ਦੱਸੋ ਕਿ ਜਿਹੜੀ ਇਹ ਈਵੈਂਟ ਹੈ ਜੀ, ਇਹਦੇ ਵਿੱਚ ਭਾਗ ਲੈਣ ਦੇ ਲਈ ਔਰ ਇਹ 'ਤੇ ਸੰਪਰਕ ਕਿੱਥੇ ਕੀਤਾ ਜਾ ਸਕਦਾ, ਔਰ ਜਿਹੜੇ ਔਨਲਾਈਨ ਵਾਲੇ ਨੇ ਉਹਨਾਂ ਦੇ ਲਈ ਵੀ ਉਹ ਕਿੱਥੇ ਤੁਹਾਡੇ ਨਾਲ ਸੰਪਰਕ ਕਰਨ ਜਾਂ ਕਿੱਥੇ ਰਜਿਸਟਰ ਕਰਨ ਆਪਣੇ ਆਪ ਨੂੰ? ਰਜਿਸਟ੍ਰੇਸ਼ਨ ਵਾਸਤੇ ਅਬੰਡੈਂਸ ਮਾਸਟਰੀ ਦਾ ਇੱਥੇ ਲਿੰਕ ਹੈ ਜਿਹੜਾ ਉਹ ਕਲਿੱਕ ਕਰ ਸਕਦੇ ਹੈ, ਲਾਈਕ ਦੇ ਕੈਨ ਗੋ ਟੂ ਗੂਗਲ, ਉੱਥੇ holisticwellnesstribe.com/PIC, ਉੱਥੇ ਪੂਰੀ ਇਵੈਂਟ ਦੀ ਜਿਹੜੀ ਹੈ ਉਹ ਜਾਣਕਾਰੀ ਹੈ,
ਉੱਥੇ ਜਨਰਲ ਟਿਕਟਸ ਵੀ ਹੈ ਤੇ ਵੀਆਈਪੀ ਵੀ ਹੈ। ਜਿਹੜੀ ਵੀ ਟਿਕਟ ਤੁਹਾਨੂੰ ਸੂਟੇਬਲ ਹੈ ਤੁਸੀਂ ਉਹ ਲਓ ਤੇ ਜਰੂਰ ਆਓ, ਚਾਹੇ ਤੁਸੀਂ ਫ੍ਰੀ ਦੇ ਵਿੱਚ ਜਨਰਲ ਦੇ ਵਿੱਚ ਆਓ ਚਾਹੇ ਵੀਆਈਪੀ ਦੇ ਵਿੱਚ, ਅਸੀਂ ਤੁਹਾਨੂੰ ਵੇਖ ਕੇ ਬਹੁਤ ਖੁਸ਼ ਹੋਵਾਂਗੇ ਤੇ ਤੁਸੀਂ ਬਹੁਤ ਕੁਝ ਸਿੱਖੋਗੇ ਤੇ ਅਸੀਂ ਵੀ ਤੁਹਾਡੇ ਤੋਂ ਬਹੁਤ ਕੁਝ ਸਿੱਖਾਂਗੇ। ਬਿਲਕੁਲ, ਉਹ ਅਕਸਰ ਬਹੁਤ ਤੁਸੀਂ ਵਧੀਆ ਗੱਲ ਕੀਤੀ ਹੈ ਕਿ ਤੁਸੀਂ ਆ ਕੇ ਐਟਲੀਸਟ ਜਿਵੇਂ ਕਹਿੰਦੇ ਨੇ ਨਾ ਜੀ ਆਪਣੇ ਆਪਣੇ ਆਪਣੀ ਕੰਫਰਟ ਜ਼ੋਨ 'ਚੋਂ ਜਾਂ ਆਪਣੇ ਘਰ ਤੋਂ ਇੱਕ ਕਦਮ ਬਾਹਰ ਚੁੱਕ ਕੇ ਕਿਸੇ ਚੰਗੇ ਪਾਸੇ ਵੱਲ ਨੂੰ। ਅਸੀਂ ਧਾਰਮਿਕ ਸਥਾਨਾਂ, ਗੁਰਦੁਆਰੇ, ਮੰਦਰਾਂ, ਮਸੀਤਾਂ ਅਤੇ ਚਰਚ ਦੇ ਵਿੱਚ ਜਦੋਂ ਆਪਾਂ ਜਾਂਦੇ ਹਾਂ ਘਰੋਂ ਤਾਂ ਕੋਈ ਨਹੀਂ ਤੁਹਾਨੂੰ ਰੋਕਦਾ ਕਿ ਨਹੀਂ ਉੱਥੇ ਨਹੀਂ ਜਾਣਾ ਜਾਂ ਹੈ ਨਾ ਜੀ ਉੱਥੇ ਆਪਾਂ ਆਪਣੇ ਆਪ ਉੱਥੇ ਨੂੰ ਜਾਂਦੇ ਹਾਂ। ਸੋ ਇਹ ਸਮਝ ਲਓ ਕਿ ਮਾਡਰਨ ਟਾਈਮ ਦੇ ਵਿੱਚ ਜਿੱਥੇ ਤੁਹਾਡੀ ਹੈਲਥ ਦੀ, ਜਿੱਥੇ ਤੁਹਾਡੀ ਜਿਵੇਂ ਕਹਿ ਲਓ ਫਾਈਨਾਂਸ ਦੀ, ਜਿੱਥੇ ਤੁਹਾਡੀ ਇਮੋਸ਼ਨਲ ਵੈਲਨੈਸ ਦੀ ਗੱਲ ਹੋ ਰਹੀ ਹੋਵੇ, ਉਹ ਤੁਹਾਡੇ ਲਈ ਅੱਜ ਦੇ ਮੌਕੇ ਦੇ ਗੁਰਦੁਆਰੇ ਮੱਕੇ ਹਨ, ਗੁਰਦੁਆਰੇ ਹਨ, ਮੰਦਿਰ ਹਨ, ਮਸਜਿਦ ਹਨ, ਉਹੀ ਹਨ। ਕਿਉਂਕਿ ਜੇਕਰ ਤੁਹਾਡਾ ਕਿਹਾ ਜਾਂਦਾ ਨਾ ਜੀ ਜੇ ਤੁਸੀਂ ਬਰੀਦਿੰਗ ਦੀ ਗੱਲ ਕੀਤੀ ਹੈ, ਜੇਕਰ ਤੁਸੀਂ ਸਾਹ ਤੁਹਾਨੂੰ ਚੰਗੀ ਤਰ੍ਹਾਂ ਲੈਣਾ ਆ ਗਿਆ ਨਾ ਤਾਂ ਤੁਹਾਡੇ ਕਈ ਕੰਮ ਜਿਹੜੇ ਉਹ ਆਪਣੇ ਆਪ ਹੀ ਸੋਲਵ ਹੋ ਜਾਂਦੇ ਨੇ। ਸੋ ਮੈਂ ਤੁਹਾਡਾ ਜਿੱਥੇ ਬਹੁਤ ਬਹੁਤ ਸ਼ੁਕਰੀਆ ਅਦਾ ਕਰਨਾ ਚਾਹਾਂਗਾ ਅੱਜ ਹੈਲੋ ਕੈਨੇਡਾ ਟੀਵੀ ਪ੍ਰੋਗਰਾਮ ਦੇ ਵਿੱਚ ਆਉਣ ਦੇ ਲਈ। ਉੱਥੇ ਜਾਂਦੇ ਜਾਂਦੇ ਮੈਂ ਇੱਕ ਵਾਰੀ ਫਿਰ ਆਪਣੀ ਟੀਮ ਵੱਲੋਂ ਤੁਹਾਨੂੰ, ਸੁਨੀਲ ਤੁਲਸੀਆਨੀ ਜੀ ਅਤੇ ਉਹਨਾਂ ਦੀ ਪੂਰੀ ਟੀਮ ਨੂੰ ਮੁਬਾਰਕਬਾਦ ਦਿੰਦਾ ਔਰ ਉਮੀਦ ਕਰਦਾ ਕਿ ਅਸੀਂ ਸਾਡੇ ਬਹੁਤ ਸਾਰੇ ਜਿਹੜੇ ਦਰਸ਼ਕ ਹਨ ਜੀ ਦੂਰ ਦਰੇਡਿਓ ਔਨਲਾਈਨ ਜਾਂ ਜਿਹੜਾ ਹੈ ਇਨ ਪਰਸਨ ਜੀ ਟੀ ਏ ਦੇ ਵਿੱਚ ਜਿਹੜੇ ਰਹਿ ਰਹੇ ਨੇ, ਜੀ ਟੀ ਏ ਦੇ ਲਾਗੇ ਰਹਿ ਰਹੇ ਹਨ, ਉਹਨਾਂ ਦੇ ਲਈ ਇੱਕ ਬੜੀ ਇਹ ਮਿਸ ਨਾ ਕਰਨ ਵਾਲੀ ਇੱਕ ਇਵੈਂਟ ਹੋਏਗੀ। ਸੋ ਅਖੀਰ ਦੇ ਵਿੱਚ ਜਾਂਦੇ ਜਾਂਦੇ ਤੁਸੀਂ ਕੀ ਕਹਿਣਾ ਚਾਹੋਗੇ ਜੀ ਕੁਛ? ਮੈਂ ਇਹੀ ਕਹਿਣਾ ਚਾਹੂੰਗੀ ਕਿ ਆਪਦੀ ਹੈਲਥ ਦਾ ਧਿਆਨ ਰੱਖਣ ਵਾਸਤੇ ਆਪਾਂ ਨੂੰ ਐਜੂਕੇਟ ਹੋਣਾ ਜ਼ਰੂਰੀ ਹੈ ਅਤੇ ਆਪਣੀਆਂ ਜਿੰਨੇ ਵੀ ਸੋਰਸਿਸ ਤੋਂ ਆਪਾਂ ਸਿੱਖ ਸਕਦੇ ਹਾਂ ਆਪਾਂ ਸਿੱਖੀਏ ਅਤੇ ਆਪਾਂ ਉਹਨੂੰ ਇੰਪਲੀਮੈਂਟ ਕਰੀਏ ਆਪਦੀ ਲਾਈਫ ਦੇ ਵਿੱਚ, ਸੋ ਦੈਟ ਅਸੀਂ ਅੱਗੇ ਵਧੀਏ। ਆਪਣੀ ਸਿਹਤ ਦੇ ਕਾਰਨ ਨਾ ਆਪਾਂ ਕਿਸੇ ਚੀਜ਼ ਤੋਂ ਪਿੱਛੇ ਰਹੀਏ, ਬਸ ਅੱਗੇ ਵੱਧਦੇ ਜਾਈਏ। ਬਹੁਤ ਅੱਛੇ ਜੀ, ਅਤੇ ਜ਼ਰੂਰ ਇਸ ਇਵੈਂਟ ਨੂੰ ਅਟੈਂਡ ਕਰੋ ਅਤੇ ਮੈਂ ਬਹੁਤ ਖੁਸ਼ ਹੋਊਂਗੀ ਤੁਹਾਨੂੰ ਉੱਥੇ ਦੇਖ ਕੇ ਅਤੇ ਸੁਨੀਲ ਤੁਲਸੀਆਨੀ ਜੀ ਉਹ ਵੀ ਬਹੁਤ ਹੈਪੀ ਹੋਣਗੇ, ਪਲੀਜ਼ ਜ਼ਰੂਰ ਆਇਓ। ਬਹੁਤ ਅੱਛੇ, ਸੋ ਨਾਈਸ ਆਫ ਯੂ ਔਰ ਇੱਕ ਵਾਰੀ ਫਿਰ ਬਹੁਤ ਬਹੁਤ ਤੁਹਾਨੂੰ ਸ਼ੁਭਕਾਮਨਾਵਾਂ ਇਸ ਈਵੈਂਟ ਦੀ ਸਕਸੈਸ ਦੇ ਲਈ। ਅਬੰਡੈਂਸ ਮਾਸਟਰੀ ਜਿਹੜੀ ਹੈ ਜੀ ਉਹ 22 ਅਕਤੂਬਰ 2022 ਨੂੰ ਮਿਸੀਸਾਗਾ ਦੇ ਵਿੱਚ ਹੋਣ ਜਾ ਰਹੀ ਹੈ। ਸਕਰੀਨ ਦੇ ਉੱਤੇ ਤੁਸੀਂ ਵੇਖ ਰਹੇ ਹੋ ਹਿਲਟਨ ਗਾਰਡਨ ਇਨ ਮਿਸੀਸਾਗਾ ਦੇ ਵਿੱਚ ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਦੇ ਜਿਹੜਾ 5 ਵਜੇ ਤੱਕ ਈਵੈਂਟ ਹੋਏਗੀ ਤੁਹਾਡੇ ਲਈ। ਉੱਥੇ ਜਿੱਥੇ ਖਾਣ ਪੀਣ ਦਾ ਪ੍ਰਬੰਧ ਹੋਏਗਾ ਉੱਥੇ ਨੈੱਟਵਰਕਿੰਗ ਦੇ ਲਈ ਵੀ ਤੁਹਾਨੂੰ ਜਿਹੜਾ ਜੀ ਇੱਕ ਬੜਾ ਅੱਛਾ ਮੌਕਾ ਮਿਲੇਗਾ। ਰਜਿਸਟ੍ਰੇਸ਼ਨ ਬਿਨਾਂ ਦੇਰੀ ਤੁਸੀਂ ਕਰਵਾ ਲਓ ਕਿਉਂਕਿ ਸੀਟਸ ਜਿਹੜੀਆਂ ਨੇ ਜੀ ਉਹ ਲਿਮਿਟਡ ਹਨ। ਔਰ ਇਸ 'ਤੇ ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਨਵਨੀਤ ਜੀ ਤੁਹਾਡਾ ਅਤੇ ਤੁਹਾਡੀ ਸਮੁੱਚੀ ਟੀਮ ਦਾ ਬਹੁਤ ਬਹੁਤ ਧੰਨਵਾਦੀ ਹਾਂ ਅਤੇ ਤੁਹਾਨੂੰ ਇੱਕ ਵਾਰੀ ਫਿਰ ਬਹੁਤ ਬਹੁਤ ਸ਼ੁਭਕਾਮਨਾਵਾਂ। ਸਟੂਡੀਓ ਦੇ ਵਿੱਚ ਸਾਡੇ ਨਾਲ ਇਸ ਸ਼ੋਅ ਦੇ ਉੱਤੇ ਤੁਸੀਂ ਆਪਣੀ ਜਾਣਕਾਰੀ ਸਾਂਝੀ ਕੀਤੀ, ਇਸ ਦੇ ਲਈ ਵੀ ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ ਵੈਰੀ ਮੱਚ ਜੀ। ਥੈਂਕ ਯੂ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਇਹ ਸਨ ਨਵਨੀਤ ਖੇੜਾ ਜੀ, ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਇਹਨਾਂ ਨੇ ਆਪਣੀ ਜਾਣਕਾਰੀ ਸਾਂਝੀ ਕੀਤੀ। ਸੋ ਹੁਣ ਮੈਨੂੰ ਵੀ ਦਿਓ ਇਜਾਜ਼ਤ, ਤੁਹਾਡੇ ਲਈ ਆਉਣ ਵਾਲਾ ਸਮਾਂ ਜਿਹੜਾ ਹੈ ਜੀ ਉਹ ਬਹੁਤ ਖੁਸ਼ਗਵਾਰ ਹੋਵੇ, ਤੰਦਰੁਸਤ ਰਹੋ ਔਰ ਸਿਹਤਮੰਦ ਰਹੋ ਅਤੇ ਇਹਨਾਂ ਸ਼ੁਭਕਾਮਨਾਵਾਂ ਦੇ ਨਾਲ ਧੰਨਵਾਦ ਜੀ।